हाँ जी दोस्तों, ये आओ घर जिथे वरिंदर जी की गोलियां लग के डैथ हुई सी, तो इतें ही वो शूटिंग कर रहे थे। कि जगह तो डैथ होंगी है? जगह तो इतने आए खड़ा वो इधर बैठा वो। हाँ जी, तो पिछों गोली बज दी जाने मूहरे साथी सारी पार्ट गई सी। वो जरा निशान लग्या गोली का लग्या गोलियां का निशान जी। मेरे वालों सारों प्यार भरी सत श्री अकाल। अज मैं खड़ा पिंड तलवंडी कलां जिला लुधियाना, तो मेरे नाल मेरा वीर कुलविंदर ते उन्हां दे फादर साहब। तो इस वीडियो दे विच आपां गल करनी आ वरिंदर जी बारे, क्योंकि उन्होंने इस पिंड दे विच जट ते जमीन जिहड़ी उन्हां दी फिल्म सीगी, वह सारी फिल्म की शूटिंग इस पिंड दे विच होई सी। तो इस पिंड दे विच उन्हां दी गोलियां लगन करके मौत हो गई सीगी। तो अपने साडे अंकल जी सारा टाइम जिन्ना टाइम शूटिंग चली आ उन्हां दे नाल रहे आ। सो आपां तुहानू सब तो पहलां वो घर दिखावांगे जिथे शूटिंग के दौरान उन्होंने गोलियां लगियां सी वरिंदर जी नूं। आपां नूं अंकल जी दसणगे भी सारी डिटेल दे विच भी किवें सारा वो जिहड़ा पाणा वापरिया सी वो किद्दां वापरिया सीगा, ते होर भी कई गल्लां बातां आपां नूं दसणगे। आजो सब तो पहलां तुहानू वो घर दिखाउंदे आ जिथे शूटिंग चल रही शूटिंग के दौरान वरिंदर जी दे गोलियां लगियां सीगियां। आजो। सो हाँ जी दोस्तों, हुण आपां खड़े हां उस घरे जिथे वरिंदर जी डैथ होई सी, जदों उन्हां ने गोलियां लगियां सीगियां तां वह इस घरे लगियां सी। तो अपन अंकल जी इस घर बारे दसणगे भी फिल्म दे विच किहड़ा इत्थे सीन मतलब किहड़े सीन दी इत्थे शूटिंग हो रही सी, तो मूवी दे विच किहदा घर सी इह, वह सारा कुछ आपां अंकल जी तों पुछांगे। तो आज तुहानूं एक वारी पहलां घर दिखा दईए आपां। आजो। हाँ जी दोस्तों, ये आओ घर जिथे वरिंदर जी दी गोलियां लग के डैथ होई सीगी, तो इत्थे ही वह शूटिंग कर रहे सी। बस आखिरी शूटिंग मतलब कुछ जिहड़े सीन आ वो रह गए सीगे। तो हुण आपां अंकल जी तों पुछदे आं भी फिल्म दे विच इह किहदा घर सीगा जी? ਇਹ ਫਿਲਮ 'ਚ ਸੀਗਾ ਜੀ ਆਪਣੇ ਵਰਿੰਦਰ ਦਾ ਘਰ ਦੱਸਿਆ ਗਿਆ। ਅੱਛਾ ਜੀ। ਅਤੇ ਆਹ ਜਿਹੜਾ ਦਰਵਾਜ਼ਾ ਵਾ, ਹਾਂਜੀ, ਜਿਹੜਾ ਸੀਰੀ ਆ ਕੇ ਇੱਧਰੋਂ ਖੱਤੇ ਗਨੀ ਆ ਕੇ ਦੱਸਦਾ ਵਾ ਵਰਿੰਦਰ ਨੂੰ, ਹਾਂਜੀ, ਵੀ ਸਦਾ ਜੀ ਆਪਣਾ ਸੁੱਚੇ ਹੋਣੀ ਨਰਮਾ ਚੱਕਣ ਆ ਗਏ। ਹਾਂਜੀ। ਉਹ ਕਹਿੰਦਾ ਵੀ ਤੂੰ ਚੱਲ, ਅਤੇ ਅੰਦਰੋਂ ਫਿਰ ਰਫਲ ਕੱਢ ਕੇ ਬਾਹਰ ਨਿਕਲਦਾ ਵਾ। ਜੇ ਬਾਹਰ ਨਿਕਲਦਾ ਉੱਥੇ 61 ਸਾਹਮਣੇ ਖੜਦਾ ਵਾ, ਟਰੈਕਟਰ ਹੁੰਦਾ, ਜਾਲੀ ਲੱਗੀ, ਚੇਂਜ ਹੋ ਗਿਆ ਘਰ ਦੇ ਵਿੱਚ ਕਾਫੀ ਲੱਗੀ ਉੱਥੇ 61 ਉਹ ਕੱਢਦਾ ਵਾ 61 ਕੱਢ ਕੇ ਇਹ ਜਾਂਦਾ, ਫਿਰ ਸ਼ੇਰਾ ਰੋਕਦਾ ਕਹਿੰਦਾ ਬਾਈ ਨਹੀਂ ਹੋ ਸਕਦਾ ਇਹ, ਠੀਕ ਹੈ ਜੀ, ਨਹੀਂ ਹੋ ਸਕਦਾ। ਹਾਂਜੀ ਹਾਂਜੀ। ਬਾਕੀ ਫਿਰ ਮਤਲਬ ਵਰਿੰਦਰ ਦਾ ਘਰ ਸੀਗਾ ਮੂਵੀ ਦੇ ਵਿੱਚ? ਹਾਂ, ਵਰਿੰਦਰ ਦਾ ਘਰ ਸੀਗਾ। ਹਾਂਜੀ। ਤੇ ਜਦੋਂ ਉਹਨਾਂ ਦੀ ਡੈਥ ਹੁੰਦੀ ਆ ਤੇ ਉਦੋਂ ਕਿਹੜੀ ਜਗ੍ਹਾ ਤੇ ਉਹਨਾਂ ਦੀ ਡੈਥ ਹੁੰਦੀ ਆ? ਆ ਜਗ੍ਹਾ ਤੇ ਇੱਥੇ ਐਂ ਖੜਾ ਉਹ ਇੱਧਰ ਬੈਠਾ ਉਹਦੀ। ਹਾਂਜੀ। ਤੇ ਪਿੱਛੋਂ ਗੋਲੀ ਵੱਜਦੀ ਜਾਨੇ ਮੂਹਰੇ ਸਾਥੀ ਸਾਰੀ ਪਾਟ ਗਈ ਸੀਗੀ। ਅੱਛਾ ਜੀ। ਤੇ ਇੱਥੇ ਮੂਧੇ ਮੂੰਹ ਡਿੱਗਦਾ ਵਾ, ਆਹ ਜਗ੍ਹਾ ਉਹੀ ਆ, ਇੱਟਾਂ ਦਾ ਫਰਸ਼ ਉਹੀ ਆ। ਅੱਛਾ, ਫਰਸ਼ ਵੀ ਉਹੀ ਆ? ਫਰਸ਼ ਉਹੀ ਆ ਪੁਰਾਣਾ, ਫਿਰ ਇੱਥੋਂ ਗੋਲੀਆਂ ਉਹ ਜਾਲੀ ਆ ਪੁਰਾਣੀ ਬੈਠ ਕੇ ਉਹ ਨਿਸ਼ਾਨੀ ਰਹਿ ਗਈ। ਅੱਛਾ, ਉਹ ਹਾਂਜੀ, ਉਹ ਜਾਲੀ ਦੇ ਉੱਤੇ ਮਤਲਬ ਕਿਵੇਂ ਗੋਲੀਆਂ ਜਾ ਕੇ ਲੱਗੀਆਂ ਉੱਥੇ ਵੀ? ਅੱਛਾ, ਉੱਥੇ ਗੋਲੀਆਂ ਹਜੇ ਵੀ ਨਿਸ਼ਾਨ ਹੈਗੇ ਆ? ਹਾਂ, ਜਾਲੀ ਭੰਨਤੀ ਸੀ ਉੱਥੇ, ਫੁੱਟ ਗਈ ਸੀ। ਅੱਛਾ ਜੀ। ਬਾਕੀ ਦਾ ਡਿਜ਼ਾਈਨ ਬਦਲ ਗਿਆ ਸਾਰਾ, ਉਹ ਜਿਹੜਾ ਉਹ ਨਿਸ਼ਾਨ ਲੱਗਿਆ ਉਹ ਗੋਲੀ ਦਾ ਲੱਗਿਆ? ਗੋਲੀਆਂ ਦੇ ਆ ਨਿਸ਼ਾਨ। ਠੀਕ ਆ ਜੀ। ਮਤਲਬ ਵੀ ਉਸ ਸਾਈਡ ਤੋਂ ਗੋਲੀਆਂ ਚੱਲੀਆਂ? ਹਾਂ, ਉਧਰੋਂ, ਹਨਾ, ਹਾਂ, ਉਹ ਖੁੰਜੇ ਤੋਂ ਆਈਆਂ ਗੋਲੀਆਂ। ਠੀਕ ਆ ਜੀ। ਤੇ ਇੱਧਰ ਕੈਮਰੇ ਵਾਲੇ ਸੀਗੇ, ਤੇ ਜਿਹੜਾ ਸਟੈਪ ਕਰਦਾ ਹੁੰਦਾ ਕਰਾਉਂਦਾ ਹੁੰਦਾ ਬ੍ਰਿੰਦਨ ਕਰਾਉਂਦਾ ਸੀਗਾ, ਹਾਂਜੀ, ਉਹ ਅੰਦਰ ਰੱਖ ਕੇ ਯਾਰ ਸਮਾਨ ਜਾਂ ਬਾਹਰ ਨਿਕਲ ਉਹਦੇ ਲੱਗੀ ਸੀ ਗੋਲੀ। ਅੱਛਾ ਜੀ। ਇੱਕ ਆਪਣੀ ਉਹਦੇ ਲੱਗੀ ਐਕਟਰਨੀ ਦੇ ਮਨਪ੍ਰੀਤ ਦੇ ਲੱਗੀ ਇੱਥੇ ਮੋਢੇ ਤੇ। ਠੀਕ ਆ ਜੀ। ਤੇ ਦੋ ਇੱਕ ਮੁੰਨਾਲ ਦਾ ਬੰਦਾ ਮਰ ਗਿਆ ਸੀ ਕੈਮਰੇ ਵਾਲਾ। ਅੱਛਾ, ਜਾਨੀ ਕਿ ਦੋ ਮੌਤਾਂ ਹੋ ਗਈਆਂ? ਦੋ ਮੌਤਾਂ ਹੋਈਆਂ ਸੀ ਜੀ। ਠੀਕ ਆ। ਕੈਮਰੇ ਵਾਲੇ ਦੀ ਪੱਟ ਕੇ ਲੱਗੀ ਸੀ ਉਹਦੇ। ਠੀਕ ਆ ਜੀ। ਬਹੁਤ ਚੀਜ਼ਾਂ ਬਦਲ ਜਾਂਦੀਆਂ, ਫੇਰ ਵੀ ਜਾਨੀ ਕਿ ਉਹ ਘਰ ਉਹੀ ਆ, ਫਰਸ਼ ਵੀ ਤੁਸੀਂ ਕਹਿ ਰਹੇ ਹੋ ਵੀ ਉਹੀ ਆ, ਹਨਾ, ਫਰਸ਼ ਆ ਜਿੱਥੇ ਉਹ ਸਾਈਕਲ ਖੜਾ, ਸਾਹਮਣੇ ਦਰਖਤ ਆ, ਹਾਂਜੀ, ਇੱਥੇ ਸ਼ੇਰ ਆ ਤੇ ਸੁਮਾ ਦਿੱਤਾ ਬੈਠੀ ਆ, ਹਾਂਜੀ, ਉਹਨਾਂ ਵਿਆਹ ਕਰਦਾ ਵਾ। ਠੀਕ ਆ ਜੀ। ਐਂਡ ਗਾਣਾ ਚੱਲ ਰਿਹਾ ਜਿਹੜਾ, ਠੀਕ, ਉਹ ਗਾਣਾ ਜਦੋਂ ਹੋ ਗਿਆ ਕਲੀਅਰ ਹੋ ਗਿਆ, ਹਾਂਜੀ, ਉਹਨਾਂ ਨੇ ਫਿਰ ਕਿਹਾ, ਕਹਿੰਦਾ ਓਕੇ, ਵਰਿੰਦਰ ਕਹਿੰਦਾ ਲਾਈਟਾਂ ਆਫ ਕਰਾਤੀਆਂ, ਜਦੋਂ ਲਾਈਟਾਂ ਆਫ ਹੋ ਗਈਆਂ, ਹਾਂਜੀ, ਤੇ ਤੜ ਤੜ ਦੀ ਆਵਾਜ਼ ਆਈ, ਉਹ ਰੌਲਾ ਪਾ ਕੇ ਤਾਰਾਂ ਛਾਟ ਤਾਰਾਂ ਛਾਟ, ਹਾਂਜੀ, ਉਦੋਂ ਜਦੋਂ ਮੈਂ ਥੋੜ੍ਹਾ ਟਾਈਮ ਪਹਿਲਾਂ ਵਰਿੰਦਰ ਦੇ ਕੋਲ ਦੀ ਕੋਡਾ ਹੋ ਕੇ ਲੰਘਿਆ ਜਾ ਕੇ ਭੂਰਾ ਚੱਕਣ ਲੱਗਿਆ, ਉਹ ਓਟਾ ਉੱਥੇ ਓਟਾ ਸੀਗਾ ਜਿਹੜੀ ਜਾਲੀ। ਅੱਛਾ, ਉਹ ਸਾਹਮਣੇ? ਹਾਂ, ਉਹ ਓਟਾ ਸੀਗਾ। ਅੱਛਾ ਜੀ। ਉੱਥੋਂ ਮੈਂ ਭੂਰਾ ਚੱਕਿਆ, ਹਾਂਜੀ, ਜਾਨ ਕਾ ਆ ਚੱਲ ਗਈ ਗੋਲੀ। ਠੀਕ ਹੈ ਜੀ। ਤੇ ਉੱਥੋਂ ਦੇਖਿਆ ਵਰਿੰਦਰ ਮੁੱਦੇ ਮੁੱਢ ਡਿੱਗਿਆ ਪਿਆ ਖੂਨ, ਉਹ ਮੌਤ ਇੱਥੇ ਹੀ ਹੋ ਗਈ ਸੀ, ਥਾਂ ਤੇ ਹੀ ਮੌਤ ਹੋ ਗਈ ਸੀ। ਹਾਂਜੀ, ਠੀਕ ਹੈ ਜੀ। ਇਹ ਜਗ੍ਹਾ ਉਹੀ ਆ ਸਾਰਾ ਕੁਝ, ਆ ਬਦਲ ਗਿਆ, ਇੱਧਰ ਆ ਬਰਾਂਡਾ ਸੀ, ਕਮਰੇ ਸੀ ਸਾਰੇ। ਤੇ ਅੰਕਲ ਜੀ ਜਦੋਂ ਗੋਲੀ ਚੱਲੀ ਆ, ਹਨਾ, ਤੇ ਉਦੋਂ ਮਤਲਬ ਇੱਥੇ ਪੂਰਾ ਇਕੱਠ ਸੀਗਾ? ਬਹੁਤ ਇਕੱਠ ਸੀ ਜਾਰੇ ਜੀ। ਅੱਛਾ ਜੀ। ਆ ਸਾਰੇ ਭਰੇ ਪਏ, ਸਾਰੇ ਕੋਠੇ ਭਰੇ ਪਏ, ਚਾਰ ਸਪਰੇ। ਅੱਛਾ, ਜਿਹੜੇ ਚਾਰੇ ਪਾਸੇ ਮਤਲਬ ਆਲਾ ਦਾਲਾ? ਹਾਂ ਜੀ। ਅੱਛਾ, ਇਹ ਸਭ ਢਾਤਾ ਮਤਲਬ ਕੋਠੇ ਸੀਗੇ? ਥੱਲੇ ਵੀ ਬਹੁਤ ਜਨਤਾ ਸੀ, ਕੋਠਿਆਂ ਸਾਰੇ ਪਾਸੇ ਭਰੇ ਹੋਏ ਜੀ। ਠੀਕ ਆ ਜੀ।
ਤੇ ਮਤਲਬ ਜਦੋਂ ਗੋਲੀ ਚੱਲੀ ਹੋਣੀ ਫਿਰ ਤਾਂ ਇੱਕਦਮ ਭਗਦੜ ਮੱਚ ਗਈ ਹੋਣੀ ਗੋਲੀ ਕਿਸੇ ਨੂੰ ਨੀ ਪਤਾ ਵੀ ਕਿੱਧਰੋਂ ਕਿਹਨੇ ਚਲਾਈ ਆ ਬਾਅਦ ਚ ਪਤਾ ਲੱਗਾ ਅੰਦਾਜ਼ਾ ਜੇ ਵਿਦੋਂ ਆਈ ਆ ਊ ਨੀ ਕਿਸੇ ਨੂੰ ਪਤਾ ਲੱਗਾ ਉਹ ਤਾਂ ਤਾਰਾਂ ਦੀ ਬਾਜ਼ ਆਈ ਆ ਵੀ ਤਾਰਾਂ ਸ਼ਾਟ ਹੋ ਗਿਆ ਠੀਕ ਹੈ ਸੋ ਹਾਂਜੀ ਦੋਸਤੋ ਹੁਣ ਤੁਹਾਨੂੰ ਉਹ ਜਗ੍ਹਾ ਦਿਖਾਤੀ ਜਿੱਥੇ ਵਰਿੰਦਰ ਜੀ ਦੀ ਡੈਥ ਹੋਈ ਸੀਗੀ ਹੈ ਨਾ ਉਹਨਾਂ ਦੇ ਗੋਲੀਆਂ ਲੱਗੀਆਂ ਸੀਗੀਆਂ ਅਤੇ ਹੁਣ ਆਪਾਂ ਅੰਕਲ ਜੀ ਦੇ ਘਰੇ ਚੱਲਦੇ ਹਾਂ ਉੱਥੇ ਬੈਠ ਕੇ ਆਪਾਂ ਗੱਲਬਾਤ ਕਰਦੇ ਹਾਂ ਕਿਉਂਕਿ ਅੰਕਲ ਜੀ ਨੇ ਜਿੰਨੇ ਦਿਨ ਸ਼ੂਟਿੰਗ ਹੋਈ ਆ ਅੰਕਲ ਜੀ ਨਾਲ ਹੀ ਰਹੇ ਆ ਤਕਰੀਬਨ ਹੈ ਨਾ ਅਤੇ ਸੋ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਜੁੜੀਆਂ ਹੋਈਆਂ ਨਾਲ ਅਤੇ ਉਹ ਆਪਾਂ ਘਰੇ ਜਾ ਕੇ ਕਰਦੇ ਹਾਂ ਆ ਜਾਓ ਚਲੀਏ ਹੁਣ ਆਪਾਂ ਬੈਠੇ ਹਾਂ ਅੰਕਲ ਜੀ ਦੇ ਘਰੇ ਅਤੇ ਆਪਾਂ ਸਭ ਤੋਂ ਪਹਿਲਾਂ ਇਹਨਾਂ ਨੂੰ ਅੰਕਲ ਜੀ ਨੂੰ ਇਹੀ ਪੁੱਛਾਂਗੇ ਵੀ ਜਿਹੜੀ ਸਾਰੀ ਜੱਟ ਦੇ ਜ਼ਮੀਨ ਮੂਵੀ ਦੀ ਸ਼ੂਟਿੰਗ ਹੋਈ ਆ ਹੈ ਨਾ ਵੀ ਉਹ ਸਾਰੀ ਇਸੇ ਪਿੰਡ ਦੇ ਵਿੱਚ ਹੋਈ ਆ ਜਾਂ ਹੋਰ ਵੀ ਨਾਲ ਨੇੜੇ ਤੇੜੇ ਪਿੰਡਾਂ ਦੇ ਵਿੱਚ ਹੋਈ ਆ ਇੱਥੇ ਤਲਵੰਡੀ ਕਲਾਂ 'ਚ ਵੀ ਹੋਈ ਆ ਹਾਂਜੀ ਅਤੇ ਬਾਸੀਏ ਠੀਕ ਹੈ ਅਤੇ ਬਾੜੇਆਲ ਤਿੰਨਾਂ ਪਿੰਡਾਂ 'ਚ ਹੋਈ ਆ ਹਾਂਜੀ ਅਤੇ ਇੱਧਰ ਖੱਤੇ ਸੀ ਸਾਡੇ ਚਾਚਾ ਜੀ ਉਹ ਖੱਤਿਆਂ 'ਚ ਹੋਈ ਆ ਹਾਂਜੀ ਬਾਕੀ ਤਕਰੀਬਨ ਇੱਥੇ ਹੀ ਬਣੀ ਆ ਜ਼ਿਆਦਾ ਫਿਲਮ ਤਲਵੰਡੀ ਕਲਾਂ 'ਚ ਠੀਕ ਹੈ ਜੀ ਅਤੇ ਆਪਣੀ ਇਹ ਸਾਰੀ ਮੂਵੀ ਦੀ ਜਿਹੜੀ ਸ਼ੂਟਿੰਗ ਆ ਉਹ ਕਿੰਨੇ ਦਿਨ ਚੱਲੀ ਆ ਇਹ 2 ਮਹੀਨੇ ਦੇ ਨੇੜੇ ਤੇੜੇ ਚੱਲੀ ਆ ਠੀਕ ਹੈ ਜੀ ਅਤੇ ਆਪਣੇ ਇੱਕ ਆਪਣਾ ਕੁਲਵਿੰਦਰ ਕਹਿੰਦਾ ਹੁੰਦਾ ਵੀ ਜਿਹੜੀ ਸਾਡੀ ਜੀਪ ਆ ਵੀ ਉਹ ਵੀ ਮੂਵੀ ਦੇ ਵਿੱਚ ਆ ਇਹ ਗੱਲ ਸੱਚੀ ਹੈ ਸੱਚੀ ਹੋਈ ਆ ਦੇਖੀ ਨਹੀਂ ਅੱਛਾ ਆਪਣੀ ਜੀਪ ਦਾ ਲਿਖਿਆ ਪੀ ਐਸ ਤੂਰ ਅਤੇ ਉਹ ਸਾਰੀ ਫਿਲਮ 'ਚ ਚੱਲੀ ਆ ਅਤੇ ਸਾਡਾ ਚਾਚਾ ਜੀ ਸੀਗੇ ਇੱਥੇ ਵਕੀਲ ਜਿਨ੍ਹਾਂ ਨੇ ਵਿੱਚ ਹਿੱਸਾ ਪਾਇਆ ਫਿਲਮ 'ਚ ਹਾਂਜੀ ਹਾਂਜੀ ਉਹਨਾਂ ਨੇ ਆਖਿਆ ਬੇਟਾ ਵੀ ਤੇਰੀ ਜੀਪ ਚਲਾਉਣੀ ਆ ਫਿਲਮ 'ਚ ਦੇ ਮੈਂ ਕਿਹਾ ਲੈ ਲਓ ਚਾਚਾ ਜੀ ਅਤੇ ਮੈਂ ਜੀਪ ਦਿੱਤੀ ਸੀ ਠੀਕ ਹੈ ਜੀ ਅਤੇ ਇੱਕ ਤੁਸੀਂ ਮਤਲਬ ਰੋਲ ਵੀ ਕੀਤੇ ਆ ਹੈ ਨਾ ਮੂਵੀ ਦੇ ਵਿੱਚ ਹਾਂ ਮੈਂ ਕੀਤਾ ਜਿੱਥੇ ਆਪਣੇ ਗੁੱਗੂ ਗੱਲ ਅਤੇ ਜੋਗਰਾ ਜਾਂਦੇ ਆ ਵਰਿੰਦਰ ਅਤੇ ਸੀਰਾ ਜ਼ਮੀਨ ਪਾਉਂਦੇ ਆ ਹਾਂਜੀ ਉਹਨਾਂ ਨਾਲ ਹਟਾਉਣ ਨੂੰ ਜਾਂਦੇ ਕਬਜ਼ਾ ਅਤੇ ਉੱਥੋਂ ਫਿਰ ਮੈਂ ਜੀਪ ਦੇ ਮਗਰ ਬੈਠਾ ਵਾਂ ਠੀਕ ਹੈ ਪਿਛਲੇ ਪਾਸੇ ਅਤੇ ਇੱਕ ਫਿਰ ਜਿਹੜੇ ਜੋਗਰਾਜ ਹੋਣੀ ਕਪਾਹ ਚੱਕਣ ਜਾਂਦੇ ਆ ਹਾਂਜੀ ਉੱਥੇ ਮੈਂ ਟਰੈਕਟਰ ਟਰਾਲੀ ਲੱਗੀ ਆ ਉਹਦੇ ਅਸੀਂ ਕਪਾਹ ਲੱਗਦੇ ਹਾਂ ਠੀਕ ਹੈ 3-4 ਮੁੰਡੇ ਆ ਪਿੰਡ ਦੇ ਅਤੇ ਅੰਕਲ ਜੀ ਜਦੋਂ ਸ਼ੂਟਿੰਗ ਆਪਣੇ ਪਿੰਡ ਦੇ ਵਿੱਚ ਚੱਲਦੀ ਸੀਗੀ ਹੈ ਨਾ ਅਤੇ ਉਦੋਂ ਤਾਂ ਮਤਲਬ ਬਹੁਤ ਵੱਡੀ ਗੱਲ ਹੁੰਦੀ ਸੀ ਇਹ ਲੋਕਾਂ ਲਈ ਹੁਣ ਤਾਂ ਚਲੋ ਆਮ ਹੀ ਹੋ ਗਈ ਹੈ ਨਾ ਉਦੋਂ ਕਿੰਨਾ ਇਕੱਠ ਹੁੰਦਾ ਸੀਗਾ ਇੱਥੇ ਬਹੁਤ ਇਕੱਠ ਹੁੰਦਾ ਸੀ ਨਾਲ ਦੇ ਪਿੰਡ ਸਵੱਦੀ ਗੁੜੇ ਮੂਰ ਗਰੀਮਾ ਆਲੇ ਦੁਆਲੇ ਪਿੰਡ ਬਹੁਤ ਲੋਕ ਆਉਂਦੇ ਸੀ ਆਪਦੇ ਸਾਧਨਾਂ 'ਚ ਅਤੇ ਬਹੁਤ ਇਕੱਠ ਹੁੰਦਾ ਸੀ ਬਹੁਤ ਰੋਕ ਕੇ ਰੱਖਦੇ ਲੋਕਾਂ ਨੂੰ ਪਿੱਛੇ ਇੰਨਾ ਵੀ ਧੱਕਾ ਪੈਂਦਾ ਸੀ ਦੇਖਣ ਵੀ ਚਾਹ ਇੰਨਾ ਸੀ ਲੋਕਾਂ ਨੂੰ ਵੀ ਸ਼ੂਟਿੰਗ ਹੁੰਦੀ ਦੇਖਣ 'ਚ ਵੀ ਠੀਕ ਆ ਜੀ ਅਤੇ ਆਪਣੇ ਪਿੰਡ ਦੇ ਵਿੱਚ ਮਤਲਬ ਕਿਵੇਂ ਵੀ ਕਿਸੇ ਦੇ ਲਿੰਕ ਸੀਗੇ ਉਹਨਾਂ ਦੇ ਨਾਲ ਵੀ ਕਿਵੇਂ ਸ਼ੂਟਿੰਗ ਹੋਈ ਆ ਇਹ ਐਂ ਹੋਈ ਆ ਜੀ ਜਿਵੇਂ ਆਪਣਾ ਸ਼ੇਰਾ ਇੱਥੇ ਮਾਲਕ ਵਾਲਾ ਹਾਂਜੀ ਹਾਂਜੀ ਇਹਦੀ ਨਿਊਜ਼ਲਾਂ ਦੀ ਸੀਗੀ ਵਰਕਸ਼ਾਪ ਮੁੱਲਾਪੁਰ ਅੱਛਾ ਜੀ ਉਹਦੇ ਸਾਹਮਣੇ ਮੈਡੀਕਲ ਸੀ ਰਾਜ ਹਾਂਜੀ ਇਹ 2-3 ਜਣ ਚਾਚਾ ਜੀ ਉੱਥੇ ਬਹਿੰਦੇ ਹੁੰਦੇ ਸਤਵੰਤ ਹਾਂਜੀ ਅਤੇ ਇਹਨੇ ਸਟੋਰੀ ਲਿਖੀ ਸੀ ਸ਼ੇਰੇ ਨੇ ਜੱਟ ਤੇ ਜ਼ਮੀਨ ਦੀ ਹਾਂਜੀ ਫਿਰ ਇਹਨਾਂ ਨੇ ਉੱਥੋਂ ਰਾਏ ਕਰ ਲਈ ਸਾਰਿਆਂ ਨੇ ਰਲ ਕੇ ਪੈਸੇ ਇਕੱਠੇ ਕਰਕੇ ਫਿਰ ਇਹ ਸ਼ੂਟਿੰਗ ਸਾਡੇ ਪਿੰਡ ਇਹਦੇ ਘਰ ਵਕੀਲ ਦੇ ਕੀਤੀ ਸਾਰੀ ਤਾਂ ਹੀ ਠੀਕ ਹੈ ਜੀ ਇੱਕ ਇਹ ਵੀ ਗੱਲ ਮੈਂ ਸੁਣੀ ਸੀਗੀ ਬਈ ਕਹਿੰਦੇ ਵੀ ਪਿੰਡ ਦੇ ਵਿੱਚ ਨਗਰ ਕੀਰਤਨ ਸੀਗਾ ਅਤੇ ਉਹਨੇ ਸ਼ੂਟਿੰਗ ਰੋਕੀ ਨਹੀਂ ਸੀਗੀ ਉਹ ਗੱਲ ਸੱਚੀ ਹੈ ਨਹੀਂ ਉਹ ਝੂਠੀ ਗੱਲ ਆ ਆ ਬੈਠਿਆ ਮਿੱਤਰ ਭਰਾ ਹਾਂਜੀ ਇਹਨਾਂ ਤੋਂ ਪੁੱਛ ਲਓ ਉਹ ਜਦੋਂ ਕੋਈ ਨਗਰ ਕੀਰਤਨ ਦਸੰਬਰ ਦਾ ਮਹੀਨਾ ਸੀ ਉਦੋਂ ਕੋਈ ਆਪਣੇ ਗੁਰੂਆਂ ਦਾ ਦਿਨ ਨਹੀਂ ਹੁੰਦਾ ਪਹਿਲਾਂ ਹੁੰਦੇ ਆ ਉਦੋਂ ਲੰਘਦੇ ਬਾਅਦ ਚ ਹਾਂਜੀ ਤੇ ਉਦੋਂ ਵਰਿੰਦਰ ਕੋਈ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਜਦੋਂ ਠੀਕ ਹੈ ਜੀ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਸੀਗਾ ਇਹਦਾ ਜਾਣ ਕੇ ਲੋਕਾਂ ਨੇ ਹਵਾ ਡਾਤੀ ਤੁਸੀਂ ਵੀ ਮਤਲਬ ਸਾਰੀ ਸ਼ੂਟਿੰਗ ਦੇਖੀ ਆ ਹਾਂ ਦੇਖੀ ਤਕਰੀਬਨ ਦੇਖੀ ਆ ਠੀਕ ਹੈ ਜੀ ਅਤੇ ਕੋਈ ਹੋਰ ਵਰਿੰਦਰ ਦੇ ਨਾਲ ਜੁੜੀ ਹੋਈ ਗੱਲ ਵੀ ਬਹੁਤ ਵਧੀਆ ਸੁਭਾਅ ਦਾ ਸੀਗਾ ਬੰਦਾ ਵੀ ਕਹਿਣੇ 'ਤੇ ਚੱਲਦਾ ਸੀਗਾ ਠੀਕ ਹੈ ਅਤੇ ਸਾਡੇ ਇੱਥੇ ਇੱਕ ਤਿੰਨ ਹੋਰ ਦਾਦਾ ਆਪਣੇ ਮਿਸਤਰੀਆਂ ਦੀ ਕੁੜੀ ਸੀਗੀ ਹਾਂਜੀ ਉਹ ਕਿਤੇ ਗਾਣਾ ਲਾ ਕੇ ਉਹ ਨਚਾਇਆ ਸੀਗਾ ਵੀ ਬਾਹਲਾ ਸੋਹਣਾ ਨੱਚਦੀ ਸੀਗੀ ਅੱਛਾ ਜੀ ਗਰੀਬ ਘਰ ਦੀ ਸੀ ਗਰੀਬਾਂ ਦਾ ਬਹੁਤ ਸੋਚਦਾ ਸੀ ਅੱਛਾ ਜੀ ਅਤੇ ਉਹ ਕਹਿੰਦਾ ਵੀ ਚੱਲ ਗਾਹਾਂ ਫਿਲਮ ਬਣਾਵਾਂਗੇ ਤਾਂ ਵੀ ਆਪਾਂ ਕੁੜੀ ਨੂੰ ਗਾਣੇ ਵੀ ਗਿੱਧੇ ਗੁੱਧੇ ਮੌਕਾ ਦੇਵਾਂਗੇ ਮੌਕਾ ਦੇਵਾਂਗੇ ਗਰੀਬਾਂ ਦਾ ਬਾਹਲਾ ਸੋਚਦਾ ਸੀ ਆਪਦੇ ਫਗਵਾੜੇ ਸਕੂਲ 'ਚ ਜਾਂਦਾ ਜਵਾਕਾਂ ਨੂੰ ਆ ਕੰਬਲ ਕੁੰਬਲ ਵੰਡ ਕੇ ਆਉਂਦਾ ਕਿਤਾਬਾਂ ਬਹੁਤ ਦਾਨੀ ਸੀਗਾ ਠੀਕ ਹੈ ਉੱਦਾਂ ਆਇਆ ਨਹੀਂ ਸੀਗਾ ਇੱਕ ਦਿਨ ਕਹਿੰਦਾ ਮੈਂ ਸਕੂਲ 'ਚ ਜਾਣਾ ਵਾਂ ਅਤੇ ਵੀ ਉੱਥੇ ਵੀ ਆ ਬੱਚਿਆਂ ਨੂੰ ਦੇ ਕੇ ਆਉਣਾ ਅਤੇ ਜਦੋਂ ਉਹਨਾਂ ਦੀ ਡੈਥ ਹੁੰਦੀ ਆ ਗੋਲੀਆਂ ਲੱਗਦੀਆਂ ਉਹਨਾਂ ਦੇ ਅਤੇ ਉਹ ਕੀ ਦਿਨ ਸੀ ਉਦੇ ਆਪਣੇ ਕਿੰਨੀ ਤਰੀਕ ਸੀਗੀ ਉੱਦਾਂ 6 ਤਰੀਕ ਸੀ 6 ਦਸੰਬਰ ਸੀ ਹਾਂਜੀ ਅਤੇ ਜਿਹੜੀ ਸ਼ੂਟਿੰਗ ਸੀ ਮੂਵੀ ਦੀ ਉਹ ਸਾਰੀ ਕੰਪਲੀਟ ਹੋ ਚੁੱਕੀ ਸੀ ਹਾਂ ਸਾਰੀ ਹੋ ਗਈ ਸੀ ਉਹ ਗਾਣਾ ਪਾਉਣਾ ਸੀ ਜਿਹੜਾ ਸ਼ੇਰੇ ਅਤੇ ਸੁਮਨਦੱਤਾ ਦਾ ਵਿਆਹ ਕਰਦੇ ਆ ਹਾਂਜੀ ਉਹ ਗਾਣਾ ਸੀਗਾ ਗਾਣਾ ਇੱਕ ਟੱਪਾ ਹੀ ਪੂਰਾ ਹੋਇਆ ਸੀਗਾ ਜਦ ਉਹਦੀ ਮੌਤ ਹੋ ਗਈ
ਜਦੋਂ ਟੱਪਾ ਉੱਕੇ ਹੋਇਆ ਸੀਗਾ ਤੁਹਾਨੂੰ ਮੈਂ ਦੱਸਿਆ ਸੀਗਾ ਉਹ ਘਰ ਦੇ ਵੀ ਇੱਥੇ ਐ ਵੀ ਤਾਰਾਂ ਛਾਟ ਦਾ ਰੌਲਾ ਪੈ ਗਿਆ ਤਾਰਾਂ ਛਾਟ ਤੇ ਉਦੋਂ ਬਾਅਦ ਤੇ ਲੋਕ ਭੱਜ ਗਏ ਤੇ ਫਿਰ ਜਦੋਂ ਦੇਖਿਆ ਵਰਿੰਦਰ ਮੁੱਧੇ ਮੂੰਹ ਪਿਆ ਸੀਗਾ ਛਾਤੀ ਸਾਰੀ ਪਾਟ ਗਈ ਸੀ ਉਹਦੀ ਠੀਕ ਹੈ ਜੀ ਜਦੋਂ ਉਹਨਾਂ ਦੇ ਗੋਲੀਆਂ ਲੱਗੀਆਂ ਤੇ ਜਿਹੜੇ ਆਪਣੇ ਬਾਕੀ ਕਲਾਕਾਰ ਹੋ ਗਏ ਜਿਵੇਂ ਗੁੱਗੂ ਗਿੱਲ ਹੋ ਗਿਆ ਯੋਗਰਾਜ ਹੋ ਗਿਆ ਹਾਂਜੀ ਉਹ ਵੀ ਉੱਥੇ ਮੌਜੂਦ ਸੀਗੇ ਨਹੀਂ ਉਦੋਂ ਨਹੀਂ ਸੀਗੇ ਦਿਨੇ ਜਿਹੜੀ ਸ਼ੂਟਿੰਗ ਸਾਡੀ ਹੋਈ ਸੀ ਕਪਾਹ ਦੀ ਜਿਹੜੇ ਕਪਾਹ ਚੱਕਣ ਗਏ ਸੀ ਯੋਗਰਾਜ ਹੋਣੀ ਉੱਥੇ ਉਹਨਾਂ ਦਾ ਸਾਰਾ ਦਿਨੇ ਖਤਮ ਹੋ ਗਿਆ ਸੀ ਉਹਨਾਂ ਦਾ ਸੀਨ ਮਤਲਬ ਖਤਮ ਹੋ ਗਿਆ ਸੀ ਖਤਮ ਐਂਡ ਸੀ ਫਿਲਮ ਦਾ ਉੱਥੇ ਜੀ ਸ਼ੇਰ ਦਾ ਵਿਆਹ ਫਿਰ ਸ਼ੇਰ ਦਾ ਵਿਆਹ ਇੱਥੇ ਕਰਨਾ ਸੀਗਾ ਆਪਣਾ ਰਾਤ ਨੂੰ 8 ਵਜੇ ਚੱਲਿਆ ਇੱਥੇ ਸੀਨ ਆਪਣਾ ਤੇ ਸ਼ੇਰ ਦਾ ਵਿਆਹ ਕਰਦੇ ਆ ਤੇ ਉਹ ਗਾਣਾ ਗਾਉਂਦਾ ਇੱਕ ਟੱਪਾ ਜਦੋਂ ਪਹਿਲਾ ਟੱਪਾ ਗਾ ਕੇ ਹਟਿਆ ਉਦੋਂ ਫਿਰ ਗੋਲੀ ਚੱਲਦੀ ਆ ਜੇ ਕਹਿੰਦਾ ਓਕੇ ਹੋ ਗਿਆ ਮਤਲਬ ਉਹਦੇ ਹੋਣੀ ਸੀਗੀ ਉੱਥੇ ਬਸ ਪਰ ਮੈਂ ਬਹੁਤ ਮਾੜਾ ਹੋਇਆ ਵੀ ਬੰਦਾ ਬਹੁਤ ਵਧੀਆ ਸੀਗਾ ਸੁਭਾਅ ਦਾ ਤੇ ਵੀ ਮੈਂ ਇੱਕ ਦੂਜੇ ਨਾਲ ਪਿਆਰ ਕਰਦਾ ਸੀ ਬਹੁਤ ਤੇ ਅੰਕਲ ਜਦੋਂ ਵਰਿੰਦਰ ਜੀ ਨੂੰ ਗੋਲੀ ਲੱਗੀ ਆ ਹਨਾ ਤੁਸੀਂ ਉਦੋਂ ਕਿੱਥੇ ਸੀਗੇ ਉਦੋਂ ਮੈਂ ਇੱਧਰ ਜਦੋਂ ਬੈਠਾ ਫੈਲ ਚੱਲਦਾ ਗਾਣਾ ਓਕੇ ਹੋ ਗਿਆ ਸੀਗਾ ਜਿੱਧਰ ਸ਼ੇਰਾ ਬੈਠਾ ਸੀ ਮੈਂ ਉੱਧਰਲੇ ਪਾਸੇ ਬੈਠਾ ਸੀਗਾ ਉਹ ਮੈਨੂੰ ਠੰਡ ਜਿਹੀ ਲੱਗਣ ਲੱਗੀ ਮੈਂ ਕਿਹਾ ਵੀ ਚੱਲ ਮੈਂ ਭੂਰਾ ਚੱਕ ਲਿਆਵਾਂ ਮੈਂ ਕੋਡਾ ਕੋਡਾ ਹੋ ਕੇ ਭੱਜਿਆ ਜਾਂ ਨੂੰ ਭੂਰੇ ਨੂੰ ਹੱਥ ਪਾਇਆ ਜਾਂ ਨੂੰ ਕਹਿੰਦਾ ਤਾਰਾਂ ਤੇ ਧੜ ਧੜ ਹੋਈ ਆ ਤਾਰਾਂ ਛਾੜ ਦਾ ਰੌਲਾ ਪਿਆ ਠੀਕ ਹੈ ਤੇ ਜਾਂ ਮਤਲਬ ਉਦੋਂ ਗੋਲੀ ਲੱਗ ਚੋ ਡੈ ਪਿਆ ਪਿੱਛੋਂ ਗੋਲੀ ਵੱਜੀ ਛਾਤੀ ਸਾਰੀ ਪਾਟ ਗਈ ਉਹਦੇ ਮੌਕੇ ਤੇ ਮਰ ਗਿਆ ਬੁੱਲੇ ਬਾ ਪਾਣੀ ਮੰਗਿਆ ਸ਼ੇਰਿਆ ਪਾਣੀ ਲਿਆ ਸ਼ੇਰੇ ਦਾ ਨਾਮ ਲਿਆ ਉਹਨੇ ਅੱਛਾ ਸ਼ੇਰੇ ਦਾ ਨਾਮ ਲਿਆ ਹਾਂ ਸ਼ੇਰੇ ਦਾ ਨਾਮ ਲਿਆ ਤੇ ਅੰਕਲ ਜੀ ਤੁਹਾਡੀ ਹੋਰ ਕੋਈ ਯਾਦ ਹੋਵੇ ਫਿਲਮ ਦੇ ਨਾਲ ਜੁੜੀ ਹੋਈ ਹੈ ਨਾ ਤੇ ਉਹ ਵੀ ਸਾਨੂੰ ਜ਼ਰੂਰ ਦੱਸੋ ਕੋਈ ਆਪਣੇ ਜਿਹੜੇ ਡੈਡੀ ਸੀਗੇ ਮੇਰੇ ਹਾਂਜੀ ਉਹਨਾਂ ਨੇ ਮੇਲ ਮਿੱਤਰ ਨੂੰ ਲਿਖ ਕੇ ਦਿੱਤਾ ਸ਼ੇਰ ਅੱਛਾ ਜੀ ਉਹ ਕਹਿੰਦਾ ਬਹੁਤ ਪਸੰਦ ਆਇਆ ਉਹ ਸ਼ੇਰ ਐਂ ਸੀਗਾ ਹੀਰ ਆਖਦੀ ਰਾਂਝਿਆ ਵੇ ਹਾਂਜੀ ਹੀਰ ਆਖਦੀ ਰਾਂਝਿਆ ਫੁੱਫੜਾ ਵੇ ਘਾਹ ਦੀ ਪੰਡ ਚੁਕਾ ਗਈ ਘਾਹ ਖੋਦੀ ਖੋਦੀ ਘੈਲ ਹੋ ਗਈ ਜਿਹੜਾ ਲੱਸੀ ਦੀ ਘੁੱਟ ਪਿਆ ਜੀ ਗੋਪੀ ਹੁਣੀ ਇਹ ਮੇਲ ਮਿੱਤਰ ਜਦੋਂ ਦੇਖਦਾ ਉਹ ਡੋਡੇ ਨਿਚੋੜਦੇ ਇਹ ਗਾਉਂਦੇ ਆ ਠੀਕ ਹੈ ਜੀ ਮਤਲਬ ਉਹ ਤੁਹਾਡੇ ਫਾਦਰ ਸਾਹਿਬ ਦਾ ਠੀਕ ਹੈ ਉਹਨਾਂ ਨੇ ਹੋਰ ਵੀ ਮੰਗੇ ਸੀਗੇ ਆਪਣੇ ਮੇਲ ਮਿੱਤਰ ਕਹਿੰਦਾ ਜੀ ਹੋਰ ਇਹੋ ਜਿਹੇ ਬਣਾ ਕੇ ਦਿਓ ਗਾਹ ਵਾਲੀ ਫਿਲਮ 'ਚ ਪਾਵਾਂਗੇ ਜਾਂ ਵਰਿੰਦਰ ਰਿਹਾ ਨਹੀਂ ਹੁਣ ਫਿਲਮ ਕਿੱਥੇ ਬਣ ਸਾਰਿਆਂ ਵੀ ਪਿੰਡ ਨੂੰ ਬਹੁਤ ਦੁੱਖ ਹੋਇਆ ਵਰਿੰਦਰ ਮਰੇ ਦਾ ਠੀਕ ਹੈ ਕਿਉਂਕਿ ਉਸ ਟਾਈਮ ਪੂਰਾ ਬੁਲੰਦੀਆਂ ਤੇ ਸੀਗਾ ਹੈ ਨਾ ਇਹ ਆਰਟਿਸਟ ਜੀ ਆਪਾਂ ਕਹਿ ਦਈਏ ਹੈ ਨਾ ਪੂਰਾ ਚੜ੍ਹਾਈ ਤੇ ਸੀ ਹਾਂਜੀ ਇੱਕ ਨੰਬਰ ਤੇ ਉਸ ਤੋਂ ਬਾਅਦ ਪਿੰਡ ਦੇ ਵਿੱਚ ਜਿਵੇਂ ਆਪਾਂ ਜਦੋਂ ਕਤਲ ਹੋ ਗਿਆ ਉਹਨਾਂ ਦਾ ਹੈ ਨਾ ਅਤੇ ਪੁਲਿਸ ਵਗੈਰਾ ਨੇ ਪਿੰਡ ਵਾਸੀਆਂ ਨੂੰ ਤੰਗ ਤੁੰਗ ਨਹੀਂ ਕੀਤਾ ਆਈ ਸੀ ਪੁਲਿਸ ਪਿੰਡ ਸੱਦਿਆ ਸੀ ਗੁਰਦੁਆਰੇ ਸਪੀਕਰ 'ਚ ਬੁਲਾ ਕੇ ਸਾਰਾ ਪਿੰਡ ਸੱਦਿਆ ਕਿਉਂਕਿ ਉਸ ਟਾਈਮ ਕਹਿੰਦੇ ਆ ਨਾ ਵੀ ਖੜਕੂਵਾਦ ਦਾ ਦੌਰ ਸੀਗਾ ਹਾਂਜੀ ਅਤੇ ਅਤੇ ਆਪਣੇ ਇਹ ਫਿਰ ਜਥੇਦਾਰ ਦਲੀਪ ਸਿੰਘ ਅਤੇ ਮੇਰਾ ਡੈਡੀ ਜੀ ਹਾਂਜੀ ਅਤੇ ਉੱਥੇ ਗਏ ਸੀਗੇ ਆਪਣੇ ਜਦੋਂ ਪੁੱਛ ਗਏ ਸੀ ਉਹਦੇ ਪੁਲਿਸ ਅਫਸਰ ਵੱਡਾ ਹੁੰਦਾ ਵਾ ਅਤੇ ਉਹ ਪੁੱਛਦਾ ਵੀ ਤੁਹਾਡੀ ਕਿਸੇ ਨਾਲ ਲੱਗਦੀ ਹੋਊਗੀ ਵੀ ਐਂ ਪਿੰਡ 'ਚ ਉਹ ਕਹਿੰਦਾ ਜਥੇਦਾਰ ਦਲੀਪ ਸਿੰਘ ਵੀ ਮੇਰੀ ਕਿਸੇ ਨਾਲ ਨਹੀਂ ਲੱਗਦੀ ਠੀਕ ਹੈ ਅਤੇ ਐਂ ਕਰਕੇ ਸਾਡੇ ਪਿੰਡ ਦੀ ਬੱਚਤ ਹੋ ਗਈ ਜੇ ਉਹ ਕਹਿੰਦਾ ਵੀ ਐਂ ਲੱਗਦਾ ਕਿ ਵੀ ਸਾਰਿਆਂ ਦੇ ਕਹਿੰਦੇ ਹੁੰਦੇ ਲਪੇਟੇ ਪੈਣੇ ਸੀਗੇ ਠੀਕ ਹੈ ਸੋ ਮਿੱਤਰੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਵੀਡੀਓ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਅਤੇ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਸੋ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਧੰਨਵਾਦ।